अस्सलामुअलैकुम नादरीन, मैं सुजात जानी। नादरीन, फैसलाबाद च असीं इस टाइम बैठे हाँ, मदीना चौक वारसपुरा, वारसपुरा मदीना चौक रोड। आ जिहड़ा साडे कोल मिठा नहीं हुंदा, मिठा उहदी उहदे भाई दी दुकान आ, ते पान खान आए तुसीं, बोतल बोतल पान इस तरह दी। सलोन दा फैसलाबाद जिस तरह का बंदा मैं नहीं देखा कभी, मतलब के मुकाबले लड़ रहा जुगतबाजी दे, तेरा ही दसना मैं, मुकाबले लड़ रहा जुगतबाजी दे फाइनल आदमी भी के, मतलब जिहदे नां तो लोकी डरदे ने, कोई की नां तेरा, मुकर्रम अली, मुकर्रम अली आ गया, मुकर्रम अली आ गया, परे जो बड़े बड़े आर्टिस्ट जिहड़े स्टेज वाले आर्टिस्ट वो डरदे ने, मतलब बहुत वड्डी जुगत करदा, यानी एक जुगत नॉर्मल अगर देखो ना, एक जुगत का 800-900 रुपया 1000 रुपया लैंदा, अगर कोई बंदा कह दे कि एक जुगत कर दे 1000 रुपया लैंदा कि भाई 1000 रुपया दो, और फिर 1000 रुपया लैके जुगत मारता, और जुगत अगों लोग फिर 200-400 रुपए की पता नहीं कितनी जगह बेचते हैं, यानी ऐसा वड्डा निजाम है, तुसी चेक करना होने, मैं कहना तुसी लेट लेट जोगे, हस हस लोट पोट मोबाइल हथों छुट जाएंगे, तुहाडे मूँह हाथों जो पानी के गिलास छुट जाएंगे, ताड़ी रोटी गले च फस जाएगी, ऐसी जुगत करता देखना जरा, चल माइक नूं जरा जोर की फड़ियो इन्हां नूं। मैं तुहानूं कहा सी ना, मैं मर गया ना, तुसी देखे ना, मैं तुहानूं कहा सी इस तों, अदू जी फिर सुनना, मैं कहना तुसी वेखना, तुसी यार तैन तू सुन रहे ना मैं की कह रहा, लो जी नादरी दिल थाम के बैठना, मोबाइल घुट के फड़ लो, क्योंकि ताड़ी ऐसी फुलकारी बजनी है हादसे की, मोबाइल भी तुसी सिड़ देना देखना, मैं बंदूक फड़ी फुलकारी बजी, हादसे बगैर तारीफ वाले ने अच्छी गल करती है, वो तारीफ वाला फिक्का जाई जा, मैं मरे उन्होंने की कह रहे हैं उन्होंने, मैं वो गल इन जुगत मार, कोई एह जे मुंडे ना कुत्ता बहन तो पहले भी होश हो जाते हैं। वाह वाह वाह, यही मुंडा ना जिहड़ा मैं कहा सी कि कोई होर आ, नहीं नहीं ओही है, मुकर्रम हुसैन, मुकर्रम सगीर, मुकर्रम सगीर, आ जी मैं इन तारीफ करती ना, तारीफ के बेचारा लपेटे, अक्सर लोगों की तारीफ करते हो ना वो चौड़ हो जाते हैं, नहीं नहीं तारीफ सिर्फ रब की, नहीं तू तारीफ की वजह तो तू चौड़ हो गया, तारीफ वापस मैं चौड़ नहीं, मैं नहीं होया, मैं गल करना जी, मैं गल की हूँ जुगत करा, हाँ फाइव स्टार का बूहा खोल के कहता मुर्गा हैगा, केंद्र हैगा क्या मेरे को भी है लड़ा, बूहा की होंगे दरवाजा, तारीफ की बड़ा परेशान बैठा हुआ एक दिन, मैं क्या की गल हुई है, कहिंदा यार नेशनल ज्योग्राफी वाले ने ना कल प्रोग्राम लगना वा 100 फुट का ना सप दिखाना, मेरा टीवी जरा 20 इंच का वा, तो मैं तो इन्ना की देख सकांगा, बाकी कमरे की लग जाऊगा, नहीं अच्छी गल सी यार, असल च ना कई तारीफ करके ना बेचारा पैन तारीफ वापस, एक कख नहीं हैगा, एक टके दी इहनूं गल नहीं आउंदी, तारीफ वापस लै आउंदे ना, प्रेशर लै गया प्रेशर, और नसीम सादक का मुंडा बैठा ना तुहाडे नाल, देखिया होने लग पे ना, अच्छा ये नर्वस बच्चे ने तारीफ कर दे ना भूल जाते हैं, ये पैना इनू लागे कोई नहीं पाँदा, ये ऐसा नैश बंदा, इनू कोई जुगत नहीं आती, इनू लोग जिते जुगत करे ना इनू लोग कुट के कट देते, चलो दफा हो जा, देखना हूँ इदा दी जुकियां आओ, तुम मैं गुस्सा चढ़ा रहे मैं जुगत आना, अच्छा एक ना मैं तुम दसा
ਬੜਾ ਮਜ਼ਾ ਆਇਆ। ਇੱਕ ਕਰੈਕਟਰ ਮੈਂ ਇੱਥੇ ਬੈਠਾ ਨਾ ਤੇ ਉਹਨਾਂ ਪਿੱਛੇ ਰੋਡ ਆ, ਇਹ ਵਾਰਸਪੁਰੇ ਵਾਲਾ ਰੋਡ ਆ ਨਾ, ਅਤੇ ਉਹ ਕਿਹੜਾ ਹੱਥ ਵਾਲਾ ਤਿੰਨ ਵਾਰੀ ਆਈਟਮ ਹੋ ਗਈ ਇੱਥੋਂ ਵਾਪਸ ਗਿਆ। ਇਹ ਅੱਛਾ ਇਹ ਟੈਪ ਤਿੰਨ ਵਾਰੀ ਹੋ ਗਿਆ। ਅਗਲਾ ਤੋਂ ਖੁਸ਼ਕਿਸਮਤ ਦਾ ਆਰਟਿਸ ਦੀ ਉਂਗਲ ਤੇਰੀ ਅੱਖ 'ਚ ਵੱਜਣ ਦੀ। ਇਹ ਲੰਗਰ ਵਾਲੀ ਲਾਈਨ 'ਚ ਵੀ ਲੱਗਾ ਹੋਇਆ, ਇਹਨੂੰ ਲਾਹਨਤ ਹੀ ਮਿਲਦੀ ਹੈ, ਲੰਗਰ ਤਾਂ ਮਿਲਦਾ ਨਹੀਂ। ਮੈਂ ਨਾ ਇੱਥੇ ਹੁਣ ਬੈਠਾ ਨਾ ਸ਼ੋਅ ਤੋਂ ਪਹਿਲੇ, ਇੱਕ ਬੜਾ ਜਜ਼ਬਾਤੀ ਕਰੈਕਟਰ ਆਇਆ ਮੋਟਰਸਾਈਕਲ 'ਤੇ, ਕਸਮ ਉਹਨੂੰ ਐਨ ਜਾ ਕੇ ਮੋਟਰਸਾਈਕਲ ਉਸ ਲਾਕਮ ਉਹਨੇ ਉੱਥੇ ਦਰਮਿਆਨ 'ਚ ਮੋਟਰਸਾਈਕਲ ਖਿਲਾਰ ਕੇ ਨਾ ਸਿਗਰਟ ਲਾਇਆ, ਅਤੇ ਉਹਨੂੰ ਇੱਕ ਬੰਦਾ ਕਹਿੰਦਾ ਯਾਰ ਉਹ ਇੱਥੇ ਹੀ ਨੇ ਮੋਟਰਸਾਈਕਲ ਅੱਗੇ ਲਾ ਲਾ ਕੇ, ਉਹ ਸੀਨ ਵੇਖਣ ਵਾਲਾ ਸੀ ਕਸਮੇ, ਉਹ ਉੱਥੇ ਹੀ ਦਿਲ ਕਰੇ ਐਸ ਰੁਕ ਲਾ ਕੇ ਰਸਤਾ ਬੰਦ ਕਰ ਦਿੰਦਾ ਕਿ ਹੁਣ ਮੈਂ ਕਿਸੇ ਨਹੀਂ ਆਉਣ ਦੇਣਾ। ਅੱਛਾ ਇਹਨੂੰ ਹੈਗਾ ਇੱਥੇ ਹੀ ਨਾ ਕਿਤੇ, ਉਹਨੇ ਮੋਟਰਸਾਈਕਲ ਆਈ ਸੀ ਉੱਥੇ ਅੱਗੇ। ਅੱਛਾ ਜਾਨੀ ਬਾਈ ਇਹਨੂੰ ਨਾ ਆਪਣਾ ਫਾਂਸੀ ਦੀ ਸਜ਼ਾ ਹੋ ਗਈ। ਅੱਛਾ ਤੂੰ ਜੁਗਤ ਸੁਣਾ, ਤੂੰ ਤਾਂ ਇੰਝ ਆ ਵੀ ਜਿਵੇਂ ਕੋਈ ਕੈਮਰਾ ਨਹੀਂ ਲੱਗਾ, ਕੋਈ ਬੰਦਾ ਨਹੀਂ ਹੈਗਾ, ਅਸੀਂ ਦੋਵੇਂ ਵੈਸੇ ਹੀ ਕਿਸੇ ਦਾ ਵੇਟ ਕਰ ਰਹੇ ਹਾਂ ਕਿ ਤੀਸਰੇ ਨੇ ਆਉਣਾ ਅਤੇ ਅਸੀਂ 7 ਜਾਣਾ। ਅਤੇ ਉਹ ਜਾਨੀ ਬਾਈ ਮੈਂ ਤੁਹਾਨੂੰ ਸੱਚ ਉਨੀ ਦੇਰ ਚਲੋ ਇੱਕ ਇਹ ਇੱਕ ਦਿਨ ਉੱਥੇ ਜੁਗਤ ਦਾ ਕੋਈ ਸਟਾਈਲ ਬਣਾ, ਅੱਗੇ ਬੰਦੇ ਖੜ੍ਹੇ ਆ, ਕਾਟਨ ਦਾ ਸੂਟ ਪਾਇਆ ਹੈ ਚੰਗਾ ਮਾਇਆ ਵਾਲਾ, ਅਤੇ 5 ਮਿੰਟ ਬਾਅਦ ਆਪ ਹੀ ਪਾੜਦਾ। ਮੈਂ ਕਿ ਇਹ ਕੀ ਕੀਤਾ, ਕਹਿੰਦਾ ਮੇਰੇ ਨਾਲ ਆਕੜੀ ਆ ਰਿਹਾ ਸੀ, ਮੈਂ ਇਹਨੂੰ ਪਾਇਆ ਅਤੇ ਮੇਰੇ ਅੱਗੇ ਆਕੜੀ ਆ ਰਿਹਾ। ਭਾਅ ਜੀ ਇਹ ਵੀ ਐਡਾ ਬੇਵਕੂਫ ਬੰਦਾ ਵਾ, ਇਹਨਾਂ ਨੇ ਘਰ ਛੋਰੇ ਵਾਲੀ ਪੰਜਾਬ ਕਹੀ ਅਤੇ ਸੋਟੀਆਂ ਨਾ ਖਾ ਰਹਾ ਚੀਲੀਆਂ ਚਾਈਨੀਜ਼ ਟੈਪ। ਵਾਹ ਵਾਹ, ਇਹਦੀ ਮੇਰੀ ਵੀ ਹੱਸਿਆ ਕਰੋ ਯਾਰ, ਜਿਹੜਾ ਆਵਾਮ ਦਾ ਰਿਸਪੋਂਸ ਹੁੰਦਾ ਨਾ, ਇਹ ਜਾਨ ਹੁੰਦੀ ਆ ਆਰਟਿਸਟ ਦੀ, ਜਿਹੜਾ ਰਿਸਪੋਂਸ ਹੁੰਦਾ ਆਵਾਮ ਦਾ। ਨਹੀਂ ਤਾਂ ਤੁਸੀਂ ਇਹ ਤਾਂ ਭਾਵੇਂ ਜਿੱਡਾ ਮਰਜ਼ੀ ਵੱਡਾ ਆਰਟਿਸਟ ਹੋਵੇ, ਭਾਵੇਂ ਮਾਨੁੱਲਾ ਸਾਹਿਬ ਵੀ ਬੈਠੇ ਹੋਣ, ਤੁਸੀਂ ਚੁੱਪ ਕਰਕੇ ਗੱਡੇ ਰਹੋ, ਉਹ ਵੀ ਕੱਖ ਨਹੀਂ, ਰਿਸਪੋਂਸ ਜਿਹੜਾ ਨਾ ਇਹ ਬੜਾ ਅਕਾਊਂਟ ਕਰਦਾ। ਆਹ ਦੇਖੀ ਹੁਣ ਇਹਨਾਂ ਨੇ ਵੀ ਘਰ ਜਾਨੀ ਬਾਈ ਪਹਿਲੀ ਵਾਰੀ ਮੱਛੀ ਪਕਾ ਲਈ ਅਤੇ ਲੰਮਾ ਹੀ ਛੋਰਾ ਕਰ ਲਿਆ, ਮੱਛੀ ਜ਼ਿੰਦਾ ਹੋ ਗਈ। ਅੱਛਾ ਉਸ ਮੱਛੀ ਨੇ ਫਿਰ ਬੱਚੇ ਦਿੱਤੇ, ਉਹਦਾ ਵੱਡਾ ਮੁੰਡਾ ਵਾ। ਇਨਸਾਨੀ ਮੱਛੀ ਕਿਹੜੀ ਹੁੰਦੀ ਹੈ ਮਾਮਾ, ਤੇ ਛੋਰਾ ਲੰਮਾ ਕਿਹੜਾ ਹੁੰਦਾ। ਪਹਿਲੀ ਵਾਰੀ ਪਕਾਈ ਸੀ ਪਹਿਲੀ ਵਾਰੀ, ਪਹਿਲੀ ਵਾਰੀ ਘਰ ਨਾ ਮੱਛੀ ਲੈ ਆਇਆ ਅਤੇ ਹੁਣ ਇਹਦੀ ਬੇਗਮ ਬਿਲਕੁਲ ਉਹਨੂੰ ਪਕਾਉਣੀ ਨਹੀਂ ਸੀ ਆਉਂਦੀ, ਇਹਨੂੰ ਕਹਿੰਦੀ ਕਿ ਇਹ ਮਤਲਬ ਕਿੱਦਾਂ ਪਕਾਉਣੀ, ਪਾਣੀ ਕਿੰਨਾ ਕੁ ਪਾ ਲਵਾਂ, ਇਹਨੂੰ ਵੀ ਨਹੀਂ ਪਤਾ। ਕਹਿੰਦਾ ਇੱਦਾਂ ਕਰ ਕਿ ਜਿੰਨੇ ਕੁ ਦਰਿਆ 'ਚੋਂ ਫੜੀ ਆ, ਜਿੰਨੇ ਕੁ ਪਾਣੀ 'ਚੋਂ ਫੜੀ ਉਹਨਾਂ ਪਾ ਲਾ, ਮਤਲਬ ਪੂਰਾ ਦਰਿਆ ਹੀ ਪਾ ਲਈਏ ਮੱਛੀ ਦੇ ਵਿੱਚ। ਹਾਂਜੀ ਬਸ ਇਹਦਾ ਅੱਬੂ ਵੀ ਭਾਅ ਜੀ ਚਾਹ ਨਾ 2 ਕਿਲੋ ਅੰਗੂਰ ਲੈ ਕੇ ਆਇਆ ਅਤੇ ਕਲੀ ਜੁੜੇ ਨਾਲ ਦੇ ਕੋ ਹਰ ਗਿਆ। ਅੰਗੂਰ ਲੈ ਕੇ ਆਇਆ ਅਤੇ ਆ ਖਾ ਦੀ ਦਾ ਕਲੀ ਜੋੜਾ ਖੇਡ ਕੇ ਨਾਲ ਦੇ ਕੋ ਹਰ ਗਿਆ ਸਾਰੇ। ਇਹਨਾਂ ਨੇ ਘਰ ਰੰਗ ਕਰਾਇਆ, ਅੱਬੂ ਕਹਿੰਦਾ ਡਿਜ਼ਾਇਨ ਨਹੀਂ ਪਾਇਆ ਅਤੇ ਪਾਨ ਕਾ ਕਿੱਥੋਂ ਕਾ ਸੁੱਟਣ ਲੱਗ ਪਿਆ ਕੰਨ 'ਤੇ। ਉਹ ਕਹਿੰਦਾ ਇਹਦੇ ਇਹਨਾਂ ਨੇ ਘਰ ਰੰਗ ਕਰਾਇਆ ਨਾ, ਇੱਕੋ ਰੰਗ ਦੀ ਕੰਧ ਕਰਾ ਲਈ ਤਾਂ ਆਪਾਂ, ਕਹਿੰਦਾ ਯਾਰ ਅੱਜ ਕੱਲ੍ਹ ਡਿਜ਼ਾਇਨਿੰਗ ਵਾਲੀ ਚੱਲ ਰਹੀ ਹੈ, ਉਹ ਕਿਉਂ ਨਹੀਂ ਕਰਵਾਈ, ਅਤੇ ਜਾ ਕੇ ਉੱਥੇ 20 ਰੁਪਏ ਦਾ ਪਾਣੀ ਪਾ ਕੇ ਆ ਗਿਆ। ਆਪਾਂ ਜੀ ਨੂੰ ਕਹਿ ਰਿਹਾ ਦੇਖੋ ਹਾਲੇ ਨਹੀਂ, ਇਹ ਜਦੋਂ ਚੋਏਗਾ ਨਾ ਹੋਰ ਸੋਹਣਾ ਲੱਗੇਗਾ। ਫੈਸਲਾਬਾਦ ਦਾ ਹਰ ਬੰਦਾ ਜਵਾਬ ਦਿੰਦਾ, ਕਰੀ ਗੱਲ ਤੂੰ ਮਿੱਠੇ ਦਾ ਭਰਾ, ਇਹ ਵੀ ਊਂਠ ਲੈਣ ਗਿਆ ਸੀਗਾ, ਮੇਰੀ ਗੱਲ ਸੁਣ, ਤੁਸੀਂ ਰਾਸ਼ਨ ਲੈ ਕੇ ਦੇਣਾ ਮੈਨੂੰ। ਮੈਂ ਵੈਸੇ ਪੁੱਛਿਆ ਮਿੱਠੇ ਦਾ ਭਰਾ, ਇਹ ਵੀ ਊਂਠ ਲੈਣ ਚ ਲੱਗਿਆ, ਉਹਨੇ ਕਿਹਾ ਊਂਠ ਕਿੰਨੇ ਦਾ, ਕਹਿੰਦਾ 26 ਲੱਖ ਦਾ, ਕਹਿੰਦਾ ਡਬਲ ਸੇਮ ਵਾਲਾ। ਇਹਦੇ ਅੱਬੇ ਨੇ ਨਾ ਮਸਲਨ ਕਿ ਵਾਜੀਆ ਦਾ ਕੰਮ ਸ਼ੁਰੂ ਕਰ ਲਿਆ ਖਾਨ ਸਾਹਿਬਾਂ ਵਾਲਾ, ਮਿੱਠੇ ਦਾ ਭਰਾ ਵਾ ਨਾ ਉਹ, ਜੱਟ ਆ ਬੇਟੇ। ਅੱਛਾ ਜੱਟ ਆ ਕਿਹੜੇ, ਮਾਮੂ ਕਾਂਜਨ ਦੇ, ਮਾਮੂ ਕਾਂਜਨ ਹੈ, ਮਾਮੂ ਕਾਂਜਨ ਜੱਟਾਂ ਸੀ। ਉਹ ਆਪ ਹੀ ਮੈਨੂੰ ਵੀ ਪਿੱਕਾ ਕਰਦੇ, ਮਾਮੂ ਕਾਂਜਨ ਦਾ ਜੱਟ ਕੀ, ਜੱਟ ਜੱਟ ਹੀ ਹੁੰਦਾ ਵਾ। ਉਹ ਗੋਦ ਦੱਸੀ ਉਹਨੂੰ ਗੋਦ, ਮਾਮੂ ਕਾਂਜਨ ਦੇ ਜੱਟਾਂ ਸੀ। ਮਿੱਠੇ ਦਾ ਭਰਾ ਨਹੀਂ ਤੂੰ? ਹਾਂਜੀ ਉਹ ਤੇ ਮਾਮੂ, ਉਹ ਤੇ ਚੀਚਾ ਵਤਨੀ ਦਾ ਜੱਟ, ਉਹ ਉੱਥੇ ਪੈਦਾ ਹੋਇਆ ਸੀ ਨਾ। ਤੂੰ ਮਾਮੂ ਵੱਲ ਹੋਇਆ ਸੀ? ਹਾਂ ਮੈਂ ਸੀ ਉੱਥੇ। ਅੱਛਾ ਮਾਮੂ ਕਾਂਜਨ, ਇਹਦਾ ਦਿਮਾਗ ਹੀ ਲੱਗਿਆ, ਦਿਮਾਗ ਪਾਗਲ ਹੋ ਗਿਆ। ਅਤੇ ਆਪਣੇ ਅੱਬੇ ਨੂੰ ਪੁੱਛਿਆ ਵੀ ਹੋਰ ਸੁਣਾ ਕੀ ਹਾਲ ਆ, ਹੋਰ ਸੁਣਾ ਕੀ ਹਾਲ ਆ, ਹੋਰ ਸੁਣਾ ਕੀ ਹਾਲ। ਬਸ ਇਹਦੇ ਨਾ ਲੱਕੜ ਦੀਆਂ ਲੱਤਾਂ ਸੀ, ਹਾਂ ਨਹਿਰ 'ਚ ਵੜ ਗਿਆ ਨਹਾਉਣ, ਹਾਂ ਸਾਰੀ ਦਿਹਾੜੀ ਨਹਿਰ 'ਚ ਬੈਠਾ ਰਿਹਾ, ਕਿਉਂ ਭਲਾ, ਲੱਤਾਂ ਰੁੜ ਗਈਆਂ। ਉਹ ਭਾਈ ਬਾਹਰ ਕਿੱਦਾਂ ਕੱਢੇ ਹੁਣ, ਘਰ ਫੋਨ ਕਰ ਰਿਹਾ ਯਾਰ ਅਗਲੇ ਪੁਲ ਤੋਂ ਮੇਰੀਆਂ ਲੱਤਾਂ ਲਿਆ ਦੇ ਮੈਂ ਬਾਹਰ ਆਉਣਾ। ਚਲੋ ਦੋਵੇਂ ਹੀ ਇੱਕ ਦੂਜੇ ਨਾਲ ਹੱਥ ਮਿਲਾਓ, ਅੱਜ ਤੋਂ ਬਾਅਦ ਇੱਦਾਂ ਦੀ ਜੁਗਤਬਾਜ਼ੀ ਨਹੀਂ ਕਰਨੀ ਤੁਸੀਂ, ਠੀਕ ਹੋ ਗਿਆ? ਠੀਕ ਆ, ਬਿਲਕੁਲ ਆਪਸ 'ਚ ਮਿਲ ਜੁਲ ਕੇ ਰਹਿਣਾ, ਠੀਕ। ਚਲੋ ਉੱਠੋ, ਅੱਜ ਤੋਂ ਬਾਅਦ ਲੜਨਾ ਨਹੀਂ ਹੈ, ਉੱਠੋ। ਚਲੋ ਚਲੋ, ਗੁੱਡ ਗੁੱਡ, ਚਲੋ ਆਇਓ ਆਉਣਾ ਮੈਂ ਚੱਲ ਤੂੰ। ਤੁਹਾਡਾ ਨਾਮ ਕਿਉਂ ਓਏ, ਇਹ ਕਿਹਨੇ ਰੱਖਿਆ ਨਾਂ ਤੁਹਾਡਾ, ਇਹ ਨਾਂ ਕਿਹਨੇ ਰੱਖਿਆ ਤੁਹਾਡਾ, ਇਹ ਕਿਹੜਾ ਨਾਂ ਹੁੰਦਾ,
ਪਹਿਲਾ ਬੰਦਾ ਜਿਹੜਾ ਨਾਂ ਦੱਸਣ ਨਹੀਂ ਦਿਆ ਨਾਂ ਸਮਝਾ ਰਿਹਾ ਮੈਂ ਕਿਹਾ ਤੁਹਾਡਾ ਨਾਮ ਰੱਖਣਾ ਹੈ ਨਹੀਂ ਭੈਣ ਆਵਾਜ਼ ਵੀ ਨਾਲ ਗੱਲ ਸੁਣੋ ਨਾ ਤੁਹਾਡਾ ਨਾ ਸਿੰਕ ਲਿਆ ਜਿੱਦਾਂ ਪੁਰਾਣੇ ਟੀਵੀ 'ਚ ਫਿਲਮਾਂ ਨਹੀਂ ਵੇਖੀ ਆਵਾਜ਼ ਪਹਿਲੇ ਹੁੰਦੀ ਮੂੰਹ ਬਾਅਦ ਚੱਲਦਾ ਤੁਹਾਡਾ ਉਹ ਹਿਸਾਬ ਹੋ ਰਿਹਾ ਤੁਹਾਡਾ ਮੂੰਹ ਪਹਿਲੇ ਲਿਆ ਨਾਂ ਹਾਲੇ ਪਤਾ ਨਹੀਂ ਕਦੋਂ ਆਉਣਾ ਸੀ ਮੈਂ ਕਿਹਾ ਤੁਹਾਡਾ ਨਾਮ ਇਹ ਕੀ ਗੱਲ ਜਿੰਨਾ ਕਰਦੇ ਹੋ ਗਏ ਅੱਛਾ ਹੁਣ ਦੱਸੋ ਤੁਹਾਡਾ ਨਾਮ ਅਮਰ ਇਹ ਠੀਕ ਹੋ ਗਿਆ ਨਾ ਹਾਂਜੀ ਤੁਹਾਡਾ ਰਾਣਾ ਫਾਰੂਕ ਰਾਣਾ ਫਾਰੂਕ ਉੱਚੀ ਬੋਲੋ ਥੋੜ੍ਹਾ ਰਾਣਾ ਫਾਰੂਕ ਰਾਣਾ ਫਾਰੂਕ ਹਾਂਜੀ ਤੇ ਤੁਸੀਂ ਕੀ ਜ਼ੇਨ ਲੈ ਕੇ ਇੱਥੇ ਬੈਠੇ ਮੇਰੇ ਨਾਲ ਮਤਲਬ ਮੈਂ ਕੀ ਤੁਸੀਂ ਕੀ ਸੋਚਿਆ ਕਿ ਮੈਂ ਇੱਥੇ ਬਹਿ ਕੇ ਕੀ ਕਰਾਂਗਾ ਮੈਂ ਸਾਲ ਲੈਣ ਆਇਆ ਯਾਰ ਜੁੱਤਾ ਮਾਰਨੀ ਆ ਹੋਰ ਅਸੀਂ ਕੀ ਕਰਨਾ ਇੱਥੇ ਉਹ ਭੈਣ ਬਾਬਾ ਜੀ ਜੁੱਤਾ ਆ ਪ੍ਰੋਗਰਾਮ ਹੁਣ ਜੁੱਤਾ ਹੀ ਮਾਰਨੀ ਆ ਤੁਸੀਂ ਸਾਲਣ ਲੈਣ ਆਏ ਤੁਸੀਂ ਪਹਿਲੇ ਦੇਖ ਲਓ ਵੀ ਇਹਦੇ ਹੱਥਾਂ ਦਾ ਖਾ ਲੋਗੇ ਅੱਛਾ ਤੁਸੀਂ ਜੁੱਤਾ ਮਾਰਨ ਆਏ ਆ ਹੋਰ ਸੁਣੇ ਮਾਰਾ ਅਮਰ ਹਾਂਜੀ ਉਹ ਕਹਿੰਦਾ ਮੈਂ ਜੁੱਤਾ ਮਾਰਨ ਆਇਆ ਸ਼ੁਰੂ ਕਰੋ ਭੈਣ ਨੂੰ ਕੋਈ ਬਿਸਮਿਲ੍ਲਾ ਕਰੇ ਸ਼ੁਰੂ ਕੀ ਗੱਲ ਹੈ ਅਸੀਂ ਲੈਣ ਲੋਰੀਪੁਰਾ ਤਾਂ ਨਹੀਂ ਹੁੰਦਾ ਇੱਕ ਪੂਰਾ ਜਿਹੜਾ ਛਾਲ ਜਿਹਾ ਲੋਰੀਪੁਰਾ ਦੇਖਿਆ ਨਾ ਕਦੀ ਉਹ ਪੂਰਾ ਇੱਕ ਜਿਹੜਾ ਇੱਕ ਉਹਨੂੰ ਕੀ ਕਹਿੰਦੇ ਨੇ ਪੂਰਾ ਪਾਪੜ ਜਿਹੜਾ ਹਾਂ ਆਓ ਕਸਮੇ ਹਾਂਜੀ ਹਾਂਜੀ ਉਹ ਜੁਗਤ ਮਾਰੋ ਉਹਨੂੰ ਆ ਦੇਖੋ ਇਹਦੇ ਵਾਲ ਇੰਜ ਵੇ ਆ ਵਾਲਾਂ ਹੱਥ ਫੇਰ ਇਹਨਾਂ ਦੇ ਅਸੀਂ ਚੀਰੇ ਆ ਜਾਂਦੇ ਆ ਤੁਹਾਨੂੰ ਹੱਸਣ ਦੀ ਨਹੀਂ ਲੋੜ ਉਹ ਆਪੇ ਹੱਸਵੇ ਦਾ ਬਾਅਦ ਚ ਆਪਣੇ ਹਿੱਸੇ ਦਾ ਇਹ ਬੰਦਾ ਠੀਕ ਆ ਅਫਸਾ ਜੀ ਆਦਤ ਆਪਣੀ ਇਦਾਂ ਦੀ ਹੈ ਜੋ ਮਾਰ ਗਿਆ ਵੀ ਹੱਸ ਪੜਾ ਉਹਦੀ ਵਾਲ ਬਈ ਆਪਾਂ ਇਹਨਾਂ ਲੈਂਡ ਕਰੂਜ਼ਰ ਲਈ ਤੇ ਕੰਮ ਕੁਮ ਨਾ ਲੱਭੇ ਤੇ ਵੱਡੀ ਤੇ ਉਜਰੀਆਂ ਤੇ ਲਾਤੀ ਆ ਉਹ ਕਹਿੰਦਾ ਇਹਨਾਂ ਨੇ ਲੈਂਡ ਕਰੂਜ਼ਰ ਲਈ ਤੇ ਕੰਮ ਨਹੀਂ ਲੱਭ ਰਿਹਾ ਤੇ ਵੱਡੀ ਤੇ ਉਜਰੀਆਂ ਤੇ ਲਾਤੀ ਉਜਰੀਆਂ ਚੁੱਕ ਰਿਹਾ ਚੌਂਕਾਂ 'ਚੋਂ ਭਾਈ ਵੱਡੀ ਤੇ ਗੋਸ਼ ਲੈਣ ਗਿਆ ਤੇ ਉਹ ਛਾਤੇ ਪਾਉਣ ਵਾਲਾ ਛਾਪਾ ਨਹੀਂ ਹੁੰਦਾ ਜਿਹੜਾ ਉਹ ਲੈ ਗਏ ਜਿਹਦੇ ਲੈਂਟਰ ਪਾਈ ਆ ਜਿਹਦੇ ਉਹ ਵੀ ਅੱਗੇ ਉਹ ਸ਼ੇਕ ਸੀਗਾ ਉਹਨੇ ਛਾਪ ਨੂੰ ਅੱਗ ਲਾ ਕੇ ਜਦੋਂ ਇੰਨਾ ਕੁ ਰਹਿ ਗਿਆ ਚਾਰ ਬੂਟੀਆਂ ਰੱਖ ਦੀਆਂ ਯਾਰ ਆਹਦੀ ਗੱਲ ਸੁਣ ਲਾ ਪਹਿਲੇ ਕਹਿੰਦਾ ਗੋਸ਼ਤ ਲੈਣ ਗਿਆ ਨਾ ਤੇ ਛਾਪਰ ਉਹ ਲੈ ਗਿਆ ਜਿਹੜਾ ਪੰਜ ਮਰਲੇ ਦੀ ਛੱਤ ਤੇ ਨਹੀਂ ਪਾਈਦਾ ਪੂਰਾ ਉਹ ਲੈ ਗਿਆ ਉਹ ਵੀ ਸ਼ੇਕ ਸੀ ਉਹਨਾਂ ਨੂੰ ਅੱਗ ਲਾਇਆ ਜਦੋਂ ਇੰਨਾ ਕੁ ਰਹਿ ਗਿਆ ਨਾ ਉਹਦੇ ਤੇ ਤਿੰਨ ਚਾਰ ਬੋਟੀਆਂ ਰੱਖ ਕੇ ਤਾਂ ਚਲੋ ਬੇਟਾ ਭਾਈ ਉਹਨਾਂ ਦੀ ਅੰਮੀ ਨਾ ਗੱਦਾ ਲੈ ਕੇ ਆਈ ਬੈੱਡ ਵਾਲਾ ਤੇ ਇਹਨਾਂ ਨੇ ਸੁਰਾਖ ਕਰਕੇ ਤੇ ਗੋਲੀ ਬਿੱਲਾ ਖੇਲਣਾ ਸ਼ੁਰੂ ਕਰਤਾ ਕਿਹੜਾ ਗੱਦਾ ਬੈੱਡ ਵਾਲਾ ਹੋਰ ਕਿਹੜਾ ਤੇ ਸੁਰਾਖ ਕਿੱਥੇ ਕੀਤਾ ਸੈਂਟਰ ਦੇ ਵਿੱਚ ਕਰਕੇ ਗੋਲੀ ਬਿੱਲਾ ਖੇਲਣਾ ਸ਼ੁਰੂ ਕਰਤਾ ਗੱਦੇ ਦੇ ਉੱਤੇ ਹਾਂਜੀ ਇਹ ਕੁਰਸੀ 'ਚ ਕੋਈ ਰੌਲਾ ਵਾ ਇਹ ਕੁਰਸੀ ਦਾ ਕੋਈ ਹਿਸਾਬ ਆ ਸਾਜੀ ਕੁਰਸੀ ਬਦਲੋ ਇੱਕ ਮਿੰਟ ਯਾਰ ਆ ਕੁਰਸੀ ਘੋੜ ਦੇ ਯਾਰ ਇਹ ਕਿਸੇ ਫਿੱਕੇ ਘਰ ਦੀ ਕੁਰਸੀ ਹੈ ਇਹ ਦੇਖਾ ਹਨਾ ਤੇਰਾ ਫਿਰ ਆ ਜਾ ਹੁਣ ਅਮਰ ਅਮਰ ਇੱਥੇ ਪੈ ਅਮਰ ਇੱਥੇ ਪੈ ਇਹ ਹੁਣ ਠੀਕ ਹੋ ਜਾਏਗਾ ਦੇਖਣਾ ਇਹ ਆਪਾਂ ਇਹ ਨਾ ਜੁੱਤੀ ਚੋਰੀ ਹੋ ਗਈ ਤੇ ਪੰਚਾਇਤ ਦਫ਼ਤਰ ਜਾ ਕੇ ਨਾ ਮੈਂ ਜੁੱਤੀ ਬੰਦ ਕਰ ਦੇ ਯਾਰ ਉਹਦੀ ਗੱਲ ਨਹੀਂ ਸਮਝ ਲਿਆ ਜਿਵੇਂ ਸਿਮ ਨਹੀਂ ਬੰਦ ਕਰਾਈ ਦੀ ਮੋਬਾਈਲ ਚੋਰੀ ਮੇਰੀ ਸਿਮ ਕਹਿੰਦਾ ਜੁੱਤੀ ਚੋਰੀ ਹੋ ਗਈ ਤੇ ਦਫ਼ਤਰ ਜਾ ਕੇ ਨਾ ਮੇਰੀ ਜੁੱਤੀ ਬੰਦ ਕਰ ਦਿਓ ਕਿਸੇ ਹੋਰ ਦੇ ਹੱਥੇ ਲੱਗ ਗਿਆ ਐਵੇਂ ਕੋਈ ਗਲਤ ਯੂਜ਼ ਕਰ ਲਿਆ ਕਿਹੋ ਜੀ ਅਮਰ ਥੋੜ੍ਹਾ ਤੂੰ ਉੱਚੀ ਬੋਲੇ ਨਾ ਤੇਰੀ ਜੁਗਤ ਬਹੁਤ ਅੱਛੀ ਹੁੰਦੀ ਯਕੀਨ ਕਰ ਭਾਈ ਹੁਣ ਅੱਗੋਂ ਨਾ ਲੈਣ ਕਰੂ ਦਾ ਸੀਗੀ ਇਹਦੀ ਸੋਚ ਸੀ ਇਹਨੂੰ ਹੋਰ ਵੱਡੀ ਕਰਨ ਉਹਦੇ ਪਿੱਛੇ 22 ਫੁੱਟਾ ਕੰਟੇਨਰ ਲਵਾ ਦਿੱਤਾ ਦੇਖਿਆ ਏਦਾਂ ਬੋਲ ਭਾਈ ਦੀ ਆਵਾਜ਼ ਨਹੀਂ ਆ ਰਹੀ ਤੁਹਾਡੀ ਕਿਹੜਾ ਮਤਲਬ ਚੌਂਕ ਚੋਂ ਲਾਮਾ ਆ ਗਿਆ ਸਰ ਵੀ ਭੈਣ ਹੌਲੀ ਬੋਲੋ ਸਾਡੇ ਬੱਚੇ ਉੱਠਣ ਦੇ ਭਾਈ ਦਾ ਮੂੰਹ ਇੱਦਾਂ ਵਾ ਜਿੱਦਾਂ ਫਰਿੱਜ 'ਚ ਜੋਗਾ ਰੱਖਿਆ ਮੈਂ ਜੋਗਾ ਤੁਸੀਂ ਲਾੜਾ 'ਚ ਭੇਜੋ ਤੁਸੀਂ ਬਾਅਦ 'ਚ ਹਾਸਾ ਚੈੱਕ ਕਰ ਲਓ ਇਹਨੂੰ ਕਿਉਂ ਰੋਕਦਾ ਵਾ ਇਹਦਾ ਮੂੰਹ ਇੱਦਾਂ ਜਿੱਦਾਂ ਤੰਦੂਰ 'ਚ ਉਹਨਾਂ ਵਾਲਾ ਕੱਪੜਾ ਹੁੰਦਾ ਔਰੀ ਮੋਰੀ 'ਚ ਦੇਣਾ ਯਾਰ ਬਾਹਰ ਕੱਢੋ ਤੇ ਭਾਈ ਆ ਵੈਲਕਮ ਬੈਕ ਜੀ ਨਾਦਰੀਨ ਪ੍ਰੋਗਰਾਮ ਦੁਬਾਰਾ ਖੁਸ਼ ਆਂਦੀ ਸਾਡੇ ਨਾਲ ਦੋ ਕਰੈਕਟਰ ਮੈਨੂੰ ਨਾ ਐਦਕੋ ਡਿਵੀਜ਼ਨ ਪਾ ਦਿਓ ਕਿਹਦੇ ਐਦਕੋ ਜੁਗਤਾ ਸਮਝ ਲਓ ਲੱਗੀ ਸੀ ਕਰਦਾ ਮੂੰਹ ਤੇਰਾ ਅਮਰ ਦਾ ਸਟਾਈਲ ਅੱਛਾ ਹੈ ਲੇਕਿਨ ਨਹੀਂ ਮਾਸ਼ਾਅੱਲਾ ਪਿਆਰਾ ਬੋਲ ਰਿਹਾ ਪਤਾ ਨਹੀਂ ਪਿਆਰਾ ਬੰਦਾ ਇਹਨੂੰ ਪਰੇ ਕਰ ਲਓ ਤੁਹਾਡੀ ਮੇਰੇ ਦਾੜ ਨਾ ਕਰ ਓਏ ਯਾਰ ਦਾੜ ਮੈਂ ਕੀ ਇਹਦੇ ਵਿੱਚ ਮੈਨੂੰ ਵਾੜਿਆ ਉਹ ਫਿੱਟੇ ਮੂੰਹ ਓਏ ਯਾਰ ਕਿੰਨਾ ਫਰਕ ਆ ਇੱਕ ਗਿੱਠ ਦਾ ਫਰਕ ਆ
ਫਾਈਨ ਹੁਣ ਤੁਸੀਂ ਬੋਲਣਾ ਨਾ ਤੇ ਇਹ ਚ ਆਵਾਜ਼ ਰਿਕਾਰਡ ਕਰਨੀ ਮੈਂ ਕੀ ਕਰਾਂ ਹੁਣ ਥੋੜਾ ਜਿਹਾ ਵੀ ਮਤਲਬ ਮੈਂ ਇੱਥੇ ਮਾਈਕ ਰੱਖ ਲਵਾਂ ਤੇ ਇੰਜ ਬਾਤ ਫੜ ਫੜ ਕੇ ਇੰਜ ਤੁਸੀਂ ਸਿੱਟੀ ਜਾਣਾ ਕੀ ਕਰਾਂ ਹੁਣ ਥੋੜਾ ਜਿਹਾ ਪਰੇ ਤੇ ਕਰੋ ਇਹਨੂੰ ਹੈ ਜੀ ਚੱਲ ਵੀ ਇਹਨਾਂ ਦਾ ਮਕਾਨ ਕਿਰਾਏ ਦਾ ਸੀਗਾ ਤੇ ਸਭ ਤੋਂ ਉੱਪਰ ਲੱਭਾ ਇਹਦਾ ਭਰਾ ਕੁੱਬਾ ਵੀ ਸੀਗਾ ਜਦੋਂ ਕੋਈ ਥੱਲੇ ਆਉਂਦਾ ਸੀ ਉਹਨੇ ਘੱਲਦਾ ਸੀ ਦੇਖ ਕੌਣ ਹੈ ਇਹਦਾ ਵੀ ਭਰਾ ਇੱਕ ਕੁੱਬਾ ਸੀਗਾ ਉਹ ਖੂਹ 'ਚ ਗੁੱਡੀ ਚੜਾਉਂਦਾ ਸੀ ਇਹਦਾ ਭਰਾ ਵੀ ਕੁੱਬਾ ਸੀ ਉਹਨੂੰ ਯੂਟਰਨ ਤੇ ਖਿਲਾਰਤਾ ਇੰਜ ਕਰਕੇ ਕਹਿੰਦਾ ਇਹਦਾ ਭਰਾ ਕੁੱਬਾ ਸੀ ਉਹਨੂੰ ਯੂਟਰਨ ਤੇ ਖਿਲਾਰਤਾ ਕਰਕੇ ਵਿੰਗਾ ਕਰਕੇ ਖਿਲਾਰਤਾ ਕਿ ਯੂਟਰਨ ਲੈ ਲਓ ਇੱਥੋਂ ਇਹਦਾ ਭਰਾ ਵੀ ਇੱਕ ਕੁੱਬਾ ਸੀਗਾ ਤੇ ਕੁੱਬਾ ਹੀ ਸੀ ਠੀਕ ਹੈ 30-35 ਸਾਲ ਕੁੱਬਾ ਹੀ ਰਿਹਾ ਹੁਣ ਜੇ ਫੌਤ ਹੋਇਆ ਜੁਗਤ ਬਣਾ ਲਓ ਵੀ ਇਹਦਾ ਭਰਾ ਕੁੱਬਾ ਸੀ ਉਹਨੂੰ ਇੰਜ ਕਰਕੇ ਨਾ ਤੇ ਇੱਧਰੋਂ ਵੀ ਰੱਸੀ ਤੇ ਇੱਧਰੋਂ ਰੱਸੀ ਪਾ ਕੇ ਮੰਜੀ ਨਾਲ ਬੰਨ ਕੇ ਤੇ ਝਲੂੰਗੀ ਬਣਾਈ ਇਹਦੀ ਇੰਜ ਦੀਆਂ ਗੱਲਾਂ ਕਰੋ ਇਹਦਾ ਭਰਾ ਵੀ ਗੁੱਬਾ ਸੀਗਾ ਦੋ ਸੀਗਾ ਗੁੱਬੇ ਇੱਕ ਨਹੀਂ ਸੀ ਦੋ ਹੋ ਗਏ ਹੁਣ ਹੁਣ ਜੋੜ ਕੇ ਦੁਆ ਮੰਗਦੇ ਸੀ ਦੋ ਭਰਾ ਗੁੱਬੇ ਸੀ ਦੋਵਾਂ ਨੂੰ ਇਕੱਠਿਆ ਕਰਕੇ ਨਾ ਤੇ ਦੁਆ ਮੰਗ ਰਹੇ ਉੱਤੇ ਉਹ ਮੇਰੇ ਮੌਲਾ ਇਹਦਾ ਭਰਾ ਗੁੱਬਾ ਸੀ ਜੇਲਮ ਜਾ ਕੇ ਉਹਨੂੰ ਕਿਸ਼ਤੀ ਬਣਾ ਲਿਆ ਜੇਲਮ ਜਾ ਕੇ ਨਹੀਂ ਯਾਰ ਗੁੱਬੇ ਤੋਂ ਇਲਾਵਾ ਹੋਰ ਭਰਾ ਹੈ ਸਿੱਧਾ ਭਰਾ ਕੋਈ ਨਹੀਂ ਤੁਹਾਡਾ ਇਹਦਾ ਭਰਾ ਹੈ ਕਿ ਇਹਦੇ ਨਾਲ ਹੋਰ ਕਾਲਾ ਵਾ ਇਹਦੇ ਨਾਲ ਵੀ ਕਾਲਾ ਵਾ ਅੱਛਾ ਇੱਕ ਦਿਨ ਮੈਂ ਘਰ ਗਿਆ ਮੈਂ ਕਿਹਾ ਜੀ ਕਾਲਾ ਘਰ ਹੈਗਾ ਉਹ ਇਹਦੇ ਨਾਲ ਵੀ ਕਾਲਾ ਕਹਿੰਦਾ ਨਹੀਂ ਕਾਲਾ ਤਾਂ ਘਰ ਕੋਈ ਨਹੀਂ ਯਾਰ ਕੀ ਬਾਤ ਹਾਂ ਬਈ ਇਹ ਭਈ ਲੈਂਡ ਕਰੋਜ਼ਰ ਦੇ ਵਿੱਚ ਕੰਧਾੜੀ ਨਾਲ ਰਾਤ ਤੇ ਤੇਰੇ ਲੈਂਡ ਕਰੋਜ਼ਰ ਫਸੀ ਹੈ ਤੀਸਰੀ ਲੈਂਡ ਕਰੋਜ਼ਰ ਤੂੰ ਮਰੇ ਅਮਰ ਕਾਰੋਬਾਰ ਨਹੀਂ ਚੱਲਣਾ ਕੁਛ ਨਾ ਕੁਛ ਤੇ ਕਰਨਾ ਨਾ ਅਮਰ ਤੂੰ ਕੀ ਕਰਦਾ ਵੈਸੇ ਮੈਂ ਡਰਾਈਵਿੰਗ ਕਰਦਾ ਕੀ ਚਿੰਗਜੀ ਨਹੀਂ ਪਿਕਅਪ ਚਲਾਉਣਾ ਪਿਕਅਪ ਚਲਾਉਣਾ ਹਾਂਜੀ ਆਪਣੀ ਆ ਕਿ ਆਪਣੀ ਆਪਣੀ ਹਾਂਜੀ ਤੁਸੀਂ ਕੀ ਕਰਦੇ ਜੀ ਮੇਰਾ ਮਾਰਕੀਟਿੰਗ ਦਾ ਕੰਮ ਹੈ ਜੀ ਉਹ ਦੇਖੋ ਉਹ ਹਰਨ ਮਾਰਦਾ ਜੀ ਕਾਸਮੈਟਿਕਸ ਕਾਸਮੈਟਿਕ ਹਾਂਜੀ ਤੇ ਆ ਕੀ ਇੱਕ ਜੁਗਤਪਾਦੀ ਵੈਸੇ ਹੀ ਕਲਚਰ ਨਹੀਂ ਆਪਣਾ ਮਹੱਲੇ ਦਾ ਕਲਚਰ ਉਦਾਂ ਦਾ ਮਿਲਿਆ ਬਚਪਨ ਤੋਂ ਹੀ ਨਹੀਂ ਬਸ ਜਦੋਂ ਦੇ ਫੀਲਡ 'ਚ ਆਏ ਆ ਉਦੋਂ ਦਾ ਹੀ ਕੰਮ ਮਤਲਬ ਕਿ ਆ ਮਾਰਕੀਟਿੰਗ ਦੀ ਆਹੋ ਮਾਰਕੀਟਿੰਗ ਦੀ ਫੀਲਡ 'ਚ ਜਦੋਂ ਆਏ ਆ ਨਾ ਉਸ ਤੋਂ ਬਾਅਦ ਫਿਰ ਬਸ ਆਪਣੀ ਆਦਤ ਬਣ ਗਈ ਆਹੋ ਤੇ ਉਹੀ ਕਹਿ ਰਿਹਾ ਗੱਲ ਨਾਲੇ ਸਾਡੇ ਇੱਥੇ ਦਾ ਕਲਚਰ ਇੱਦਾਂ ਦਾ ਨਾ ਫੈਸਲਾ ਮਾਰਦਾ ਬਿਲਕੁਲ ਇਸ ਤਰ੍ਹਾਂ ਉਹ ਬਚਪਨ 'ਚੋਂ ਮਿਲਿਆ ਹੀ ਇੱਦਾਂ ਗੱਲ ਹੀ ਇੱਦਾਂ ਕਰਦੇ ਨੇ ਸਾਡੇ ਸਾਰੇ ਇਸ ਤਰ੍ਹਾਂ ਹੀ ਤੇ ਉਹ ਫਿਰ ਉਸ ਹਿਸਾਬ ਨਾਲ ਲੇਕਿਨ ਤੁਸੀਂ ਦੇਖੋ ਸਾਡੇ ਸ਼ੋਅ ਦੀ ਬਦੌਲਤ ਸਾਰੇ ਲੋਕ ਟੀਵੀਆਂ ਦੇ ਆ ਗਏ ਬਿਲਕੁਲ ਆਪਣਾ ਮਜ਼ਾ ਕਰ ਰਹੇ ਜਿਹੜੇ ਅਗਰ ਕੋਈ ਮਹੱਲੇ 'ਚ ਗਲੀ 'ਚ ਹਮਸਾਇਆ 'ਚ ਕੋਈ ਮੁੰਡਾ ਇੱਕ ਅੱਛੀ ਗੱਲ ਕਰਦਾ ਉਹ ਸਾਰੇ ਦੁਨੀਆ ਟੀਵੀ ਦੇ ਆ ਕੇ ਸਾਰੇ ਉਹਦੀ ਗੱਲ ਦਾ ਮਜ਼ਾ ਲੈ ਰਹੇ ਆ ਹਨਾ ਬਿਲਕੁਲ ਅੱਛੀ ਗੱਲ ਨਾ ਬਿਲਕੁਲ ਬਿਲਕੁਲ ਬਹੁਤ ਅੱਛਾ ਪ੍ਰੋਗਰਾਮ ਹੈ ਆਪਣਾ ਅੱਛਾ ਅਮਰ ਸਾਹਿਬ ਹੁਣ ਇੱਕ ਉਹ ਲੈਂਡ ਕਰੂਜ਼ਰ ਸੀਗੀ ਕੰਮ ਫੇਰ ਨਹੀਂ ਚੱਲਿਆ ਨਾਜ਼ਰੀਨ ਇੱਕ ਬ੍ਰੇਕ ਦਾ ਟਾਈਮ ਹੋ ਗਿਆ ਮਿਲਦੇ ਹਾਂ ਸ਼ਾਰਟ ਬ੍ਰੇਕ ਤੋਂ ਬਾਅਦ ਨਾਜ਼ਰੀਨ ਵਕਤ ਹੋਇਆ ਬ੍ਰੇਕ ਦਾ ਅਬ ਮਿਲਦੇ ਹਾਂ ਸ਼ਾਰਟ ਬ੍ਰੇਕ ਕੇ ਬਾਅਦ ਪੰਜਾਬੀ ਚ ਦੱਸਿਆ ਤੈਨੂੰ ਮੈਂ ਤੈਨੂੰ ਪੰਜਾਬੀ ਦੱਸਣ ਤੂੰ ਕੋਲੋਂ ਹੀ ਮਤਲਬ ਮਸਤੰਤਰ ਸੈਨ ਬਣ ਗਿਆ ਨਾਜ਼ਰੀਨ ਵਕਤ ਹੋਇਆ ਇੱਕ ਬ੍ਰੇਕ ਦਾ ਮਿਲਦੇ ਹਾਂ ਇੱਕ ਸ਼ਾਰਟ ਬ੍ਰੇਕ ਤੋਂ ਬਾਅਦ ਸਾਡੇ ਨਾਲ ਰਹਿਣਾ ਨਾਜ਼ਰੀਨ ਵਕਤ ਹੋਇਆ ਬ੍ਰੇਕ ਦਾ ਤੇ ਮਿਲਦੇ ਹੁਣ ਸ਼ਾਰਟ ਬ੍ਰੇਕ ਤੋਂ ਬਾਅਦ ਸਾਡੇ ਨਾਲ ਰਹਿਣਾ ਸਾਡੇ ਨਾਲ ਰਹਿਣਾ ਕਿਉਂ ਇਕੱਲਾ ਡਰਦਾ ਓਕੇ ਜੀ ਓਕੇ ਵੈਲਕਮ ਬੈਕ ਨਾਜ਼ਰੀਨ ਪ੍ਰੋਗਰਾਮ ਦੁਬਾਰਾ ਖੁਸ਼ ਆਮਦੀਦ ਅਸੀਂ ਵਾਰਸਪੁਰੇ ਮਦੀਨਾ ਚੌਕ ਮਦੀਨਾ ਚੌਕ ਵਾਰਸਪੁਰਾ ਫੈਸਲਾਬਾਦ ਦੇ ਵਿੱਚ ਯਾਰ ਆ ਦੇਖ ਅਸਲਾਮ ਵਾਲੇਕੁਮ ਸਰ ਵਾਲੇਕੁਮ ਅਸਲਾਮ ਜੀ ਸਰ ਕੀ ਹਾਲ ਤੁਹਾਡਾ ਤੁਹਾਡਾ ਕੀ ਹਾਲ ਜੀ ਮੇਰਾ ਵੀ ਠੀਕ ਹੈ ਸਰ ਬਸ ਫਿਰ ਅੱਲਾ ਦਾ ਐਨਕ ਜਿਹੜੀ ਨਜ਼ਰ ਦੀ ਆ ਤੁਹਾਡੀ ਆ ਇਹ ਸ਼ੌਕੀਆ ਲਾਈ ਆ ਮੈਨੂੰ ਸੋਹਣੀ ਲੱਗਦੀ ਮੈਂ ਇਸ ਤੋਂ ਲਾਈ ਇਹ ਕਿਹਨੇ ਫੈਸਲਾ ਕੀਤਾ ਕਿ ਤੁਹਾਨੂੰ ਸੋਹਣੀ ਲੱਗਦੀ ਮੇਰੀ ਅੰਮੀ ਨੇ ਹਾਂਜੀ ਤੁਹਾਡਾ ਨਾਮ ਹਾਂਜੀ ਮੇਰਾ ਨਾਮ ਨਿੱਕੇ ਖਾਨ ਜੀ ਹੈ ਨਿੱਕੇ ਖਾਨ ਜੀ ਨਿੱਕੇ ਖਾਨ ਹਾਂਜੀ ਖਾਨ ਸਾਹਿਬ ਹਾਂਜੀ ਮਾਸ਼ਾਅੱਲਾ ਨਾਦਰੀ ਜਿਹੜਾ ਇਲਾਕਾ ਨਾ ਵਾਰਸਪੁਰਾ ਪਹਿਲੇ ਤਾਂ ਜਾਤ ਕੈਸਰ ਸਾਹਿਬ ਤੁਹਾਡੇ ਇੱਥੇ ਦੇ ਨੇ ਮਾਸ਼ਾਅੱਲਾ ਅੱਲਾ ਉਹਨਾਂ ਨੂੰ ਜੰਨਤ 'ਚ ਜਗ੍ਹਾ ਦੇਵੇ ਅਤੇ ਉਹ ਵੈਸੇ ਵੀ ਇਲਾਕਾ ਸਾਰਾ ਬਰੀਕ ਲੋਕਾਂ ਦਾ ਦੇਖੋ ਨਿੱਕੇ ਖਾਨ ਨਿੱਕੇ ਖਾਨ ਮਤਲਬ ਕਿਉਂ ਨਿੱਕੇ ਖਾਨ ਮਤਲਬ ਛੋਟਾ ਖਾਮ ਹੈ ਘਰ 'ਚ ਬਾਕੀ ਹੋਰ ਸਾਈਜ਼ਾਂ ਦੇ ਖਾਨ ਹਾਂਜੀ ਲਾਰਜ ਵੀ ਹੈਗਾ ਮੀਡੀਅਮ ਵੀ ਹੈਗਾ ਹੈ ਅਬੂ ਡੇਢ ਤਾਵਾ ਬਸ ਡੇਢ ਤਾਵਾ ਖਾਨ ਅੱਛਾ ਲਾਰਜ ਕਹਿੰਦਾ ਲਾਰਜ
ਨਿੱਕੇ ਖਾਂ, ਸਮਾਲ, ਮੀਡੀਅਮ, ਲਾਰਜ, ਐਕਸਟਰਾ ਲਾਰਜ, ਹਾਂਜੀ ਸਾਰੇ ਖਾਣੇ ਨੇ, ਹਾਂਜੀ ਸਾਰੇ ਹੈ, ਢਾਈ ਕੱਟਿਆ ਗਿਆ ਦਾਦਾ। ਉਹ ਯਾਰ ਲਾਰਜ ਉਹ ਤਾਵਾ ਹੋਰ ਹੁੰਦਾ ਵਾ, ਇਹ ਉਹ ਗਾਰਮੈਂਟਸ ਵਾਲੇ ਲਾਰਜ ਸਮਾਲ ਉਹ ਆ, ਹਾਂਜੀ ਤੂੰ ਨਿੱਕੇ ਖਾਣਾ, ਹਾਂਜੀ ਤੂੰ ਤੇਰਾ ਕਵਾਲੀ ਪਾਰਟੀ ਆ ਕੋਈ ਜਾਂ ਗਾਣਾ ਜਾਂ ਕੀ? ਨਹੀਂ ਮੇਰੀ ਕਵਾਲੀ ਪਾਰਟੀ ਹੈ, ਕਵਾਲੀ ਪਾਰਟੀ। ਇਹ ਨਿੱਕੇ ਨਿੱਕੇ ਸੀਗੇ, ਇਹਨਾਂ ਨੂੰ ਵੇਖਣਾ ਹੈ ਅਤੇ ਇਹਨਾਂ ਨੇ ਖੜਕਾ ਕੇ ਅੱਗੇ ਸੁੱਟਤੇ ਨਿੱਕੇ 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 ਖਾ ਅੱਗੇ ਤਾਂ ਨਿੱਕੇ ਖਾ ਸੀ ਉਹਨਾਂ ਨੇ ਗੱਲ ਜੀ। ਆਹ ਭਾਈ ਦਾ ਮੂੰਹ ਇੰਜਾ ਜਿੱਦਾਂ ਪੌਣੀ ਨਾਲ ਗਟਰ ਕੱਢਿਆ ਹੁੰਦਾ। ਚੱਲ ਬਈ ਆ ਭਾਈ ਨਾ ਮੈਨੂੰ ਕਹਿੰਦਾ ਜਾ ਰਹੇ ਦਾ ਘਰ ਕਿੱਥੇ, ਮੈਂ ਕਿਹਾ ਇੱਦਾਂ ਮੁੜ ਕੇ ਨਾ ਖੱਟਾ ਜਿਹਾ ਦਰਵਾਜ਼ਾ ਅਤੇ ਅੱਠ ਨੌ ਦਰਵਾਜ਼ੇ ਚੱਟ ਆਇਆ, ਕਹਿੰਦਾ ਖੱਟਾ ਤਾਂ ਕੋਈ ਵੀ ਨਹੀਂ। ਹਾਂਜੀ ਆ ਭਾਈ ਦਾ ਮੂੰਹ ਆਇਆ ਜਿੱਦਾਂ ਬਾਬਲ ਦਾ ਵਿਹੜਾ ਹੁੰਦਾ। ਜੋ ਤੈਨੂੰ ਛੱਡਾ ਬਾਅਦ ਚੋਂ ਤੂੰ ਆ ਭਾਈ ਦਾ ਮੂੰਹ ਵੇਖੋ ਸ਼ਗਨਾਂ ਦਾ ਕੂੜਾ ਹੁੰਦਾ, ਟੁਕੜੇ ਬਾਲ ਵਾਲਾ ਪੀਪਾ ਹੁੰਦਾ, ਏਕਾਂ ਨਾ ਮਾਫ਼ੀ ਮੰਗੀ ਹੁੰਦੀ, ਮਾਫ਼ ਕਰ ਦੇ ਟੁਕੜੇ ਪਾਉਣ ਵਾਲਾ ਪੀਪਾ, ਲੱਗੇ ਡੱਕੇ ਵਰਗਾ ਮੂੰਹ ਆ ਤੇਰਾ, ਛੋਟਾ ਮੂੰਹ ਟੀਰੇ ਕੁੱਤੇ ਵਰਗਾ ਮੂੰਹ ਆ ਤੇਰਾ, ਵੀ ਟੀਰਾ ਬਲਬ ਹੁੰਦਾ ਇੱਕ ਸਾਈਡ ਤੇ, ਲੈਟ ਦੇਣੀ ਇੱਕ ਤੇ ਦੇਣੀ ਨਹੀਂ। ਚੱਲ ਠਹਿਰ ਕੇ ਲੰਬੀ ਗੱਲ ਹੋ ਗਈ। ਅੱਛਾ ਨਿੱਕੇ ਖਾਂ, ਹਾਂਜੀ ਤੈਨੂੰ ਗਾਣਾ ਆਉਂਦਾ? ਨਹੀਂ ਸਰ ਮੈਨੂੰ ਗਾਣਾ, ਕੋਈ ਚੀਜ਼ ਵਜਾਉਣੀ ਆਉਂਦੀ? ਮੈਨੂੰ ਉਲਟੀ ਆਉਂਦੀ। ਉਲਟੀ ਆਉਂਦੀ ਹੈ? ਹਾਂਜੀ। ਭਾਈ ਪਾਨ ਖਾਨ ਦਾ ਨਿਆਇਆ ਕਰਕੇ ਕੀਤਾ, ਕਹਿੰਦਾ ਭਾਵੇਂ ਥੱਕ ਕੇ ਤੇ ਮੈਨੂੰ ਦੇ ਦਿਓ ਪਾਨ। ਯਾਰ ਪਾਨ ਵਾਲੀ ਦੁਕਾਨ ਤੇ ਗਿਆ, ਕਹਿੰਦਾ ਰਾਨੀ ਜੂਸ ਦੇ ਦਿਓ, ਕਹਿੰਦਾ ਬਾਕੀ ਗੱਲਾਂ ਛੱਡ ਤੈਨੂੰ ਨਾ ਕਿਹਨੇ ਦੱਸਿਆ। ਨਿੱਕੇ ਨਿੱਕੇ ਟੈਨਸ਼ਨ ਨਹੀਂ ਲੈਣੀ, ਤੂੰ ਨਸ਼ਾ ਆਪਣੇ ਹੱਸਣ ਵਾਲੇ ਇੱਧਰ ਨਾਲ ਲੈ ਕੇ ਆਇਆ। ਮੈਨੂੰ ਗੰਦੇ ਨਾਲੇ ਵੀ ਕਸਮ ਲੱਗੇ, ਮੈਂ ਨਾਲ ਹੀ ਲਿਆ ਹੱਸਣ ਵਾਲੇ ਤੇਰੇ ਨਹੀਂ? ਨਹੀਂ। ਹਾਂਜੀ ਅੱਛਾ ਨਿੱਕੇ ਖਾਂ, ਕੋਈ ਐਸਾ ਟੈਲੈਂਟ ਹੈ ਤੂੰ ਨਿੱਕੇ ਖਾਂ ਵਾ ਨਾ ਦੱਸਿਆ ਤੂੰ ਕਿ ਜੀ ਕੌਣ ਆ ਜੀ? ਮੈਂ ਨਿੱਕੇ ਖਾਂ ਜੀ। ਹਾਂਜੀ ਤੇ ਕੋਈ ਤਾਂ ਟੈਲੈਂਟ, ਕੋਈ ਗਾਣਾ, ਕੋਈ ਸ਼ਾਇਰੀ, ਕੋਈ ਤਬਲਾ, ਕੋਈ ਢੋਲਕ, ਕੋਈ ਕੁਛ ਤਾਂ ਕਰਦਾ ਹੋਏਗਾ? ਨਹੀਂ ਕੁਛ ਵੀ ਨਹੀਂ। ਅੱਛਾ ਯਾਨੀ ਅਗਲੇ ਮੈਂ ਨਿੱਕਾ ਨਾ ਵੱਡਾ ਹੋਵਾਂਗਾ ਤਾਂ ਸਿੱਖਾਂਗਾ। ਘਰ ਦੇ ਫੈਮਿਲੀ 'ਚ ਕੋਈ ਇਹ ਕੰਮ ਕਰਦਾ? ਨਹੀਂ ਕੋਈ ਵੀ ਨਹੀਂ ਕਰਦਾ। ਅੱਛਾ ਤੁਸੀਂ ਵੈਸੇ ਬਰਾਦਰੀ ਆਓ? ਹਾਂਜੀ। ਬਈ ਕੰਮ ਨਹੀਂ ਹੈਗਾ? ਹਾਂਜੀ। ਬਾਏ ਪ੍ਰੋਫੈਸ਼ਨ ਨਹੀਂ ਤੁਸੀਂ? ਨਹੀਂ। ਇੱਦਾਂ ਕਹਿ ਮੈਂ ਵੀ ਉਹਦਾ ਖਪੀ ਜਾ ਰਿਹਾ। ਇੱਦਾਂ ਨੂੰ ਕੋਈ ਵਿਆਹ ਨਾ ਸੱਦੇ ਤਾਂ ਬਾਹਰ ਖਲੋ ਕੇ ਹੁੰਦਾ ਨੇ ਵੀ ਇੱਕ ਨਾ ਰੋਟੀ ਥੁੜ ਜਾਣੀ। ਇਹ ਨਹਿਸ਼ਾ ਪੁਰਦਰ ਉਹ ਦੁੱਧ ਲਾਇਆ ਹੁੰਦਾ ਨਾ ਕੜਾਈ ਦੇ ਵਿੱਚ, ਉਹ ਐਂ ਕਰਕੇ ਪੁੰਡ ਰਿਹਾ ਹੁੰਦਾ ਵਾ ਤੇ ਅੱਗੇ ਖਲੋ ਕੇ ਕਹਿੰਦਾ ਹੁੰਦਾ ਏਡਾ ਲੰਬਾ ਦੁੱਧ। ਭਾਈ ਗੋਲਾ ਗੋਲੇ ਵਾਲੇ ਕੋਈ ਖਲੋਤਾ ਹੋਵੇ ਨਾ ਤੇ ਜਦੋਂ ਐਂ ਕਰਦਾ ਤੇ ਇੱਦਾਂ ਦੇ ਲਾ ਕੇ ਖਲੋਤੇ ਕਰਦੇ ਵੀ ਛਿੱਟਾ ਪੈ ਰਹੀਆਂ, ਗਰਮੀ 'ਚ ਸਕੂਨ ਹੋ ਰਿਹਾ ਹੈ ਨਾ। ਚਾਬੀ ਵਾਲਾ ਸਕੂਟਰ ਲਓ ਤੇ ਉੱਤੇ ਐਂ ਦਾ ਡਰਾਈਵਰ ਬੈਠਾ ਹੁੰਦਾ। ਜੁੰਮੇ ਵਾਲੇ ਦਿਨ ਸਿਰੀਆਂ ਲੈਣ ਜਾਣਾ ਤੇ ਇਹੋ ਜਿਹਾ ਮੂੰਹ ਫੱਟੇ ਦੇ ਵਿਆਹ ਹੁੰਦਾ। ਨਿੱਕੇ ਖਾਂ ਤੂੰ ਜ਼ਰਾ ਆਰਾਮ ਕਰ, ਉਹ ਤਾਂ ਕਿਸੇ ਹੋਰ ਨੂੰ ਭੇਜ। ਹਾਂ ਬਹੁਤ ਸ਼ੁਕਰੀਆ, ਨਿੱਕੇ ਖਾਂ ਦਾ ਸਟਾਈਲ ਬਹੁਤ ਅੱਛਾ ਮਾਸ਼ਾਅੱਲਾ। ਲਓ ਜੀ ਨਾਦਰੀਨ, ਕਰੈਕਟਰ ਚੇਂਜ, ਕਰੈਕਟਰ ਚੇਂਜ ਹੋ ਗਿਆ ਨਾਦਰੀਨ। ਅਸਲਾਮ ਅਲੈਕੁਮ ਭਾਈ। ਵਾਲੇਕੁਮ ਸਲਾਮ ਭਾਈ ਨੇ ਕਿ ਮਿਠਾਈ ਦਿਓ ਜੀ, ਸਲਾਮ ਤਾਂ ਲੈ ਲਓ ਨਾ। ਵਾਲੇਕੁਮ। ਤੁਸੀਂ ਤਲੀ ਦੇ ਜੁਗਤ ਲਈ ਫਿਰਦੇ ਜੀ? ਹਾਂਜੀ। ਮਤਲਬ ਐਸ ਐਚ ਓ ਥਾਣਾ ਗੰਦਾ ਨਾਲਾ ਸ਼ਹਿਰ ਫੈਸਲਾਬਾਦ। ਮੈਂ ਕਿਹਾ ਮੈਂ ਦੰਦ ਨਾ ਮਾਰ ਦੇ। ਅੱਛਾ ਭੈਣ ਕੀ ਕਹਿਣ ਲੱਗੇ ਸੀ? ਮੈਂ ਕਿਹਾ ਤਾਂ ਮੂੰਹ ਆਂਜਾ ਜਿਵੇਂ ਡੱਡੂ ਨੂੰ ਐਨਕਾਂ ਲੱਗੀਆਂ ਨੇ। ਚੱਲ ਬਈ ਐ ਭਾਈ ਨਾ ਦੇਖ ਦੇ ਵਿੱਚ ਸਿਰ ਮਾਰ, ਕਹਿੰਦਾ ਮੈਂ ਵਾਰਸਪੁਰੇ ਗੋਲ 'ਚ ਆ ਗਿਆ। ਮੇਰਾ ਭਰਾ ਇੱਕ ਲੰਗੜਾ ਹੁੰਦਾ ਸੀ, ਨਹਿਰ 'ਚ ਨਹਾ ਰਿਹਾ, ਮੈਂ ਵੀ ਨਹਾਉਣ ਗਿਆ। ਮੈਂ ਇਹਨੂੰ ਕਿਸੇ ਦੇ ਭਰਾ ਨੂੰ ਪੁੱਛਿਆ, ਮੈਂ ਕਿਹਾ ਕਿੰਨਾ ਕਿੰਨਾ ਪਾਣੀ ਹੈ? ਕਹਿੰਦਾ ਇੱਧਰੋਂ ਇੰਨਾ ਇੰਨਾ, ਇੱਧਰੋਂ ਇੰਨਾ ਇੰਨਾ। ਕੀ ਨਾਮ ਆ? ਨਹੀਂ ਨਾਂ ਸਹੀ, ਕੀ ਨਾਮ ਆ? ਨਾਮ ਕੀ ਸਹੀ? ਮਤਲਬ ਐਸ ਐਚ। ਉਹ ਯਾਰ ਨਾਮ ਕੀ ਰੱਖਿਆ, ਨਾਮ ਘਰਦਿਆਂ ਨੇ ਕੀ ਰੱਖਿਆ? ਹਬੀਬ ਰਹਿਮਾਨ। ਹਾਂ ਇਹ ਗੱਲ ਕਰਨਾ, ਮਲਕ ਐਸ ਐਚ ਉਹਦੀ ਹਬੀਬ ਰਹਿਮਾਨ ਤੇਰਾ ਨਾਮ? ਏਡਾ ਸੋਹਣਾ ਨਾ, ਇਹ ਨਾਂ ਦੱਸਿਆ ਕਰ, ਇਹ ਨਾਂ ਦੱਸਿਆ ਕਰ। ਮੈਂ ਨਾਈ ਕਿਉਂ ਗਿਆ? ਕਹਿੰਦਾ ਮੇਰੀਆਂ ਸਾਈਡਾਂ ਲੱਗੀਆਂ ਕਰਦੇ, ਉਹਨੇ ਦੋਵੇਂ ਬਾਹਾਂ ਹੀ ਲਾਤੀ। ਕੀ ਨਸ਼ਾ ਤੂੰ? ਇਹ 30,000 ਜੁਗਤ ਪ੍ਰੋਗਰਾਮਾਂ 'ਚ ਜੁਗਤ ਹੋਈ ਹੈ, ਨਵੀਂ ਨਵੀਂ ਮਾਰ ਨਵੀਂ ਗੱਲ ਕਰਨ। ਹਾਂ ਇਹਦੇ ਦੰਦ ਵੇਖ ਕੇ ਲੱਗਦਾ ਨਹੀਂ ਬਜਰੀ ਵਾਲਾ ਪਰੌਂਠਾ ਹੁੰਦਾ। ਇਮਾਮ ਤੋਂ ਮਾਰ ਖਾ ਲਈ, ਇਮਾਮ ਤੇ ਗਿਆ ਸ਼ੇਵ ਕਰਾਉਣ, ਨਾਈ ਕਹਿੰਦਾ ਮੁੱਛਾਂ ਰੱਖਣੀਆਂ, ਕਹਿੰਦਾ ਨਾਈ ਨੇ ਮੇਰੇ ਕੱਟ ਕੇ ਜੇਬੀ ਲਾ ਦਿੱਤੀਆਂ। ਅੱਛਾ ਯਾਰ ਗੱਲ ਇਹ ਨਹੀਂ ਹੁੰਦੀ, ਜੁਗਤ ਭਾਵੇਂ ਪੁਰਾਣੀ ਕਰ ਰਿਹਾ ਜਾਂ ਅੱਗੇ ਸੁਣੀ ਕਰ ਰਿਹਾ, ਲੇਕਿਨ ਸਟਾਈਲ ਉਹਦਾ ਨਵਾਂ ਵਾ। ਇਹ ਦੇਖੋ ਜ਼ਰਾ,
ਮਜ਼ਾ ਲੈਂਦਾ ਆਪੇ ਹੀ ਹਾਂ ਨਲਕੇ ਦੇ ਨਹਾਰਿਆ ਸਿਰ ਤੇ ਛਾਪਰ ਪਾ ਕੇ ਮੈਂ ਕਿਹਾ ਕਿਉਂ ਨਹਾਰਿਆ ਕਹਿੰਦੇ ਮੇਰੇ ਅਕਲ 'ਚ ਪਾਣੀ ਪੈ ਥਾਣੇ ਗਿਆ ਕਹਿੰਦਾ ਮੇਰਾ ਰਿਕਸ਼ਾ ਚੁੱਕਿਆ ਗਿਆ ਕਹਿੰਦੇ ਉਹ ਕਿੱਦਾਂ ਕਹਿੰਦਾ ਪਿੱਛੇ ਸਵਾਰੀਆਂ ਬਹੁਤ ਦਾਦਾ ਫੋਤ ਹੋਇਆ ਘਰ ਪੰਜ ਮਨ ਘਿਓ ਲਵਾ ਲਿਆ ਮੈਂ ਕਿਹਾ ਕੀ ਕਰਨਾ ਕਹਿੰਦਾ ਦਾਦਾ ਤਲ ਕੇ ਦਫਨਾ ਦਾਦਾ ਮਰ ਗਿਆ ਤੇ ਕਹਿਣ ਦੇ ਦਾਦਾ ਮਰਿਆ ਲੱਗਣ ਹੀ ਨੀ ਦਿਆ ਕਹਿੰਦਾ ਮਰ ਗਿਆ ਵਾ ਕਹਿੰਦਾ ਲੱਗਣ ਹੀ ਨੀ ਦਿਆ ਕਹਿੰਦਾ ਹੋਰ ਰਾਤ ਨੂੰ ਲੂਮਾ ਲਾ ਗਿਆ ਕੱਪੜੇ ਵਾਲੀ ਦੁਕਾਨ ਤੋਂ ਮਾਰ ਖਾ ਬੈਠਾ ਉੱਥੇ ਜਾ ਕੱਪੜੇ ਵਾਲੀ ਦੁਕਾਨ ਦੇ ਕਹਿੰਦਾ ਕਫਨ ਦੇ ਦਿਓ ਉਹਨੇ ਕੱਟ ਕੁੱਟ ਕੇ ਦੇਤਾ ਕਹਿੰਦਾ ਇਹ ਤਾਂ ਬਹੁਤਾ ਭਾਈ ਦੁਕਾਨਦਾਰ ਕਹਿੰਦਾ ਇਹ ਤਾਂ ਬਹੁਤਾ ਵਾ ਕਹਿੰਦਾ ਖਿਆਰ ਆ ਮੈਂ ਛੋਟੇ ਭਰਾ ਦਾ ਬਣਾ ਲਾ ਓਏ ਬੀਬਰ ਬਾਣ ਵੀ ਫਾਈਨਲ ਕਰਤਾ ਅੱਜ ਲਾਰੀ ਅੱਡੇ ਮੰਗਦਾ ਬੇਟਿਆ ਸੁਣੀਆ ਉਹਦੀ ਜੁਗਤ ਐ ਉਹਦੀ ਜੁਗਤ ਲਾਰੀ ਅੱਡੇ ਮੰਗਦਾ ਸੀ ਦਿਲ ਦਾ ਸਰਾਗਤ ਕਹਿੰਦਾ ਕਹਿੰਦਾ ਵੈਸੇ ਹੀ ਹੱਸ ਪੈਂਦੇ ਆ ਵੈਸੇ ਹੀ ਹੱਸ ਪੈਂਦੇ ਕੁਛ ਨੀ ਹੁੰਦਾ ਉਹ ਹੱਸ ਨਾਈ ਕੋ ਕਿਹਾ ਕਹਿੰਦਾ ਮੇਰੀ ਫੌਜੀ ਕਟਿੰਗ ਕਰਦੇ ਨੇ ਟਿੰਡ ਕਰਦੀ ਕਹਿੰਦਾ ਆ ਕੀ ਕਹਿੰਦਾ ਰਿਟਾਇਰ ਫੌਜੀ ਬੇਟੇ ਤੂੰ ਕੱਖ ਨਹੀਂ ਇੱਧਰ ਸੁਣ ਹੁਣ ਫੌਜ 'ਚ ਭਰਤੀ ਹੋ ਗਿਆ ਜੰਗ ਲੱਗ ਗਈ ਉਹ ਸਾਰੇ ਹੁਣ ਇੰਡੀਆ ਵਾਲੇ ਸਾਰੇ ਪਾਕਿਸਤਾਨੀ ਇੱਕ ਸਾਈਡ ਦੇ ਇੰਡੀਆ ਵਾਲੇ ਇੱਕ ਸਾਈਡ ਦੇ ਹੋ ਗਏ ਜੰਗ ਲੱਗ ਗਈ ਇਕੱਲਾ ਹੀ ਕਬਰਸਤਾਨ ਵੜ ਗਿਆ ਕਹਿੰਦਾ ਤੁਸੀਂ ਉਹਨਾਂ ਨੂੰ ਸੰਭਾਲੋ ਮੈਂ ਇਹਨਾਂ ਨੂੰ ਸੰਭਾਲਦਾ ਲੱਡੂ ਕਾ ਹੁੰਦਾ ਇਹਦੇ ਦੰਦ ਵੇਖ ਕੇ ਇੰਝ ਲੱਗਦਾ ਨੇਫ ਚ ਬਤੋਂ ਲਗਾਇਆ ਚਵਲਾ ਬੰਦਾ ਬੇਟੇ ਇੱਕ ਸਟੈਪ ਵਾਲਾ ਗੁਜ਼ਰਾ ਹੁੰਦਾ ਇੱਕ ਸਟੈਪ ਵਾਲਾ ਗੁਜ਼ਰਾ ਉਹਦੀ ਕੰਟੀਨਿਊਟੀ ਕਿਆ ਸੀ ਚਵਲ ਬੰਦਾ ਕਿ ਲੋ ਜੀ ਨਾਜ਼ਰੀਨ ਹੋਰ ਕੋਈ ਆ ਗਈ ਗੱਲ ਪਾਨਾ ਦੀ ਦੁਕਾਨ ਤੋਂ ਮਾਰ ਖਾ ਲਈ ਉੱਥੇ ਇੱਕ ਭਾਈ ਨੇ ਸਿਗਰਟ ਲਾਇਆ ਭਾਈ ਨੂੰ ਕਹਿੰਦਾ ਦੋ ਲਾਈ ਉਹਨੇ ਸਿਗਰਟ ਰੱਖ ਕੇ ਤੇ ਦੋ ਲਾ ਵਾਜਬ ਹੋ ਗਈ ਲਾ ਲਾ ਚੱਲ ਏਦਾਂ ਦਾ ਭਾਈ ਨਾ ਸੁਬਾਹ ਉੱਠ ਕੇ ਐਵੇਂ ਆਪਣੇ ਮੂੰਹ ਤੇ ਚੰਡਾ ਮਾਰੀ ਜਾਂਦਾ ਪਤਾ ਨਹੀਂ ਕਿਤੇ ਕਿਤੇ ਮੱਥੇ ਲੱਗਣਾ ਏਦਾਂ ਰੋਹ ਵਾਲੀ ਦੁਕਾਨ ਤੋਂ ਮਾਰ ਖਾ ਲਈ ਆਪਣੇ ਅੱਬੂ ਦੀ ਫੋਟੋ ਸਟੇਟ ਲੈ ਗਿਆ ਕਹਿੰਦਾ ਫੋਟੋ ਕਾਪੀ ਕਰ ਦਿਓ ਸੁਬਾਹ ਸੁਬਾਹ ਗੰਦੇ ਖਾਲੇ ਤੇ ਚਲਾ ਗਿਆ ਤੇ ਉੱਥੇ ਜਾ ਕੇ ਕੀ ਪੈਸੀ ਪਿਆ ਤੂੰ ਮੈਨੂੰ ਜ਼ਿਆਦਾ ਗੰਦਾ ਚਵਲ ਬੰਦਾ ਯਾਰ ਇਹ ਕਿਸ ਕੰਟੀਨਿਊਟੀ ਮਹੱਲੇ 'ਚ ਦੇਖ ਵਿਆਹ ਸ਼ਾਦੀ ਰੱਖੀ ਮਹੱਲੇ 'ਚ ਵਿਆਹ ਸੀ ਇਹਨੂੰ ਵਿਆਹ ਤੇ ਨਹੀਂ ਬੁਲਾਇਆ ਉਹਨਾਂ ਦੇ ਦੇਗਾ ਥੱਲੋਂ ਆਪਣੀ ਇੱਟਾਂ ਚੱਕ ਲਿਆ ਤੇ ਕੌਣ ਆ ਚਵਲ ਬੰਦਾ ਜਨਾਜ਼ੇ ਤੇ ਜੁੱਤੀਆਂ ਖਾ ਲਈਆਂ ਕਿੰਨੇ ਇੰਨੇ ਚਵਲ ਬੰਦਾ ਇੱਕ ਜਨਾਜ਼ਾ ਇਹਨਾਂ ਦਾ ਇੱਕ ਅੱਗੋਂ ਆ ਰਿਹਾ ਜਨਾਜ਼ਾ ਰੱਖ ਕੇ ਕਹਿੰਦਾ ਵਟਾਣਾ ਜੀ ਦੁਬਾਰਾ ਅਗਲੇ ਪ੍ਰੋਗਰਾਮ ਚ ਫਿਰ ਤੁਹਾਡਾ ਮਿਲਾਂਗੇ ਤੁਸੀਂ ਆਪਣਾ ਸਾਰੇ ਬਹੁਤ ਬਹੁਤ ਖਿਆਲ ਰੱਖਣਾ
ਤੇ ਅੱਲਾ ਹਾਫਿਜ਼। ਇੰਨੀਆਂ ਗੱਲਾਂ ਨਹੀਂ ਮੈਨੂੰ ਆਉਂਦੀ। ਕੋਸ਼ਿਸ਼ ਤੇ ਕਰਨਾ, ਯਾਨੀ ਆਪਣੇ ਹਿਸਾਬ ਨਾਲ ਜਿਵੇਂ ਕਿਸੇ ਤੇ ਜਾਣ ਲੱਗਿਆ। ਨਾਜ਼ਰੀਨ, ਪ੍ਰੋਗਰਾਮ ਦਾ ਟਾਈਮ ਖਤਮ ਹੋ ਗਿਆ। ਜਾਣ ਲੱਗਿਆ ਕਿਸੇ ਨੂੰ ਸਲਾਮ ਦੁਆ ਨਹੀਂ ਲਈਦੀ, ਉਹ ਆਪਣੇ ਹਿਸਾਬ ਨਾਲ ਸਲਾਮ ਦੁਆ ਲੈ ਲੈ ਨਾਜ਼ਰੀਨ। ਅੱਛਾ ਜੀ ਨਾਜ਼ਰੀਨ, ਖੁਸ਼ਾਮਦੀ ਸਭ ਕੋ ਮੇਰੀ ਤਰਫ ਸੇ। ਪ੍ਰੋਗਰਾਮ ਦਾ ਟਾਈਮ ਖਤਮ ਹੋ ਗਿਆ। ਅਗਲੇ ਪ੍ਰੋਗਰਾਮ ਫਿਰ ਅਗਲੇ ਪ੍ਰੋਗਰਾਮ ਸੇ ਫਿਰ ਮਿਲਾਂਗੇ। लो जी नाज़रीन, ओके जी, ओके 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 ओके, अल्लाह हाफिज़।